प्राइड पंजाब टीवी देख रहे दर्शकों का स्वागत है। दर्शकों एक सवाल हुण बहुत चर्चा में आ गया है कि पंजाब विच प्रवासियों का आना जायज है या नहीं। मेरे नाल गलबात करने इस मसले से जुड़े ने यूके तो दलजीत सिंह, जो अक्सर अपने विचार साडे दर्शकों के रखते हैं। धन्यवाद थोड़ा दलजीत सिंह साडे नाल जुड़न दे लई। तुहाडा भी बहुत बहुत धन्यवाद ते साडे दर्शकों का भी खास तौर पर धन्यवाद जी। दलजीत सिंह जी, जदों यह सवाल सामने आता है कि प्रवासियों का पंजाब विच कह लो कि होना जायज है या नजायज है, इस लैके कई तरह के सवाल हम खड़े हो चुके हैं। कई लोग ऐसा भी कहते हैं कि जिमें पंजाबियों का पंजाबी जिदा कि बायकाट करते पे ने प्रवासियों का पंजाब के, जो उस तरीके बाहरले मुल्कों के पंजाबियों ने किया जाए फिर वह की करे। इस लैके कई तरह खबर सामने आदि ने जो मैं अपने दर्शकों का साझी करना चाहवा। खबर एक इस गल की असं पुष्टि नहीं करते, पर यह खबर काफ़ी इसने जोर फड़े पंजाब के कि पिंड हूँ प्रवासियों को अपनी रेहड़ियाँ अपने कामकार लैके उन्होंने दाखिल नहीं होता जाएगा। ਇਹ ਸਾਰੇ ਘਟਨਾਕ੍ਰਮ ਜਿਸ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਸ ਨੇ ਹੁਣ ਇੱਕ ਕਾਫੀ ਕਹਿ ਲਓ ਕਿ ਵੱਡਾ ਰੂਪ ਧਾਰ ਗਿਆ ਹੈ ਅਤੇ ਇਹ ਚੀਜ਼ ਹੁਣ ਅੱਗੇ ਵੱਧਦੀ ਜਾ ਰਹੀ ਹੈ। ਦੇਖੋ ਜਿਹੜਾ ਸਵਾਲ ਹੈ ਨਾ, ਉਹ ਇਹ ਉੱਠਦਾ ਰਹਿੰਦਾ ਹੈ ਵਾਰ-ਵਾਰ ਕਿ ਭਾਈ ਤੁਸੀਂ ਪ੍ਰਵਾਸੀਆਂ ਦਾ ਵਿਰੋਧ ਕਰਦੇ ਹੋ ਪੰਜਾਬ 'ਚ, ਤੇ ਜੇ ਇਸੇ ਤਰੀਕੇ ਨਾਲ ਤੁਹਾਡਾ ਵਿਦੇਸ਼ਾਂ ਦੇ ਵਿੱਚ ਬਾਹਰਲੇ ਦੇਸ਼ ਜਿਹੜਾ ਤੁਹਾਡਾ ਵਿਰੋਧ ਕਰ ਦੇਣ ਤਾਂ ਫਿਰ ਤੁਸੀਂ ਕੀ ਕਰੋਗੇ? ਉੱਥੇ ਜਾ ਕੇ ਤੁਸੀਂ ਤਰੱਕੀਆਂ ਕਰਦੇ ਹੋ, ਤੁਸੀਂ ਹਰਜੀਤ ਸਿੰਘ ਸੱਜਣ ਬਣ ਜਾਂਦੇ ਹੋ, ਯਾਨੀ ਕਿ ਡਿਫੈਂਸ ਮਿਨਿਸਟਰ ਕੈਨੇਡਾ ਬਣ ਜਾਂਦੇ ਹੋ, ਉਦੋਂ ਤੁਹਾਨੂੰ ਬਹੁਤ ਚੰਗਾ ਲੱਗਦਾ ਤੇ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਭਈਏ ਨੇ ਪ੍ਰਵਾਸੀ ਨੇ ਉਹ ਤੁਹਾਨੂੰ ਚੰਗੇ ਨਹੀਂ ਲੱਗਦੇ ਕਿ ਇਹ ਇੱਥੇ ਆਉਣੇ ਨਹੀਂ ਚਾਹੀਦੇ, ਅਸੀਂ ਕੈਨੇਡਾ ਜ਼ਰੂਰ ਜਾ ਸਕਦੇ ਹਾਂ। ਇਹ ਸਵਾਲ ਹੁਣ ਲੇਟੈਸਟ ਹੀ ਮਤਲਬ ਕਿ ਉੱਠਿਆ, ਜੋ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਬਣੀ ਹੋਈ ਹੈ ਕਿ ਵਾਕਈ ਯਾਰ ਲੋਕ ਫਿਰ ਸੋਚਣ ਲਈ ਮਜਬੂਰ ਹੋ ਜਾਂਦੇ ਆ ਕਿ ਫਿਰ ਇਹਦੇ ਵਿੱਚ ਗਲਤ ਵੀ ਕੀ ਹੈ। ਜੇ ਪੰਜਾਬ 'ਚ ਭਈਏ ਆਉਣੇ ਜਾਇਜ਼ ਨੇ ਤੇ ਅਸੀਂ ਵੀ ਤਾਂ ਕੈਨੇਡਾ ਜਾਣਾ ਹੀ ਆ, ਮਤਲਬ ਕਿ ਜੇ ਸਾਡਾ ਕੈਨੇਡਾ ਜਾਣਾ ਜਾਇਜ਼ ਹੈ ਤੇ ਪੰਜਾਬ 'ਚ ਭਈਆਂ ਦਾ ਆਉਣਾ ਵੀ ਜਾਇਜ਼ ਹੈ, ਇਹ ਸਵਾਲ ਕਹਿ ਦਿੱਤਾ ਜਾਂਦਾ। ਸੋ ਇਹਨਾਂ ਜਦੋਂ ਇਹ ਸਵਾਲ ਉੱਠਦਾ ਨਾ ਤੇ ਫਿਰ ਮੈਂ ਉਹਨਾਂ ਲੋਕਾਂ ਦੀ ਸੋਚ ਨੂੰ ਨਾ ਬਹੁਤ ਛੋਟੇ ਪੱਧਰ ਦੀ ਸਮਝਦਾ ਜਿਹੜੇ ਇਹ ਸਵਾਲ ਪੈਦਾ ਕਰ ਦਿੰਦੇ ਨੇ, ਸੋਚਦੇ ਨੇ ਕਿ ਸ਼ਾਇਦ ਇਹ ਬਹੁਤ ਵੱਡੀ ਗੱਲ ਅਸੀਂ ਕਰਕੇ ਤੇ ਬੜਾ ਵੱਡਾ ਮਾਰਕਾ ਮਾਰ ਲਿਆ। ਬੜੇ ਪੱਤਰਕਾਰ ਬੜੇ ਬੁੱਧੀਜੀਵੀ ਨੇ ਇਹ ਗੱਲਾਂ ਕਰਦੇ ਰਹਿੰਦੇ ਆ, ਤੇ ਸਭ ਤੋਂ ਪਹਿਲਾਂ ਤੇ ਉਹਨਾਂ ਦਾ ਇਹ ਕੰਪੇਅਰ ਕਰਨਾ ਹੀ ਬਹੁਤ ਗਲਤ ਹੈ। ਛੋਟੀ ਸੋਚ ਦੀ ਉਦਾਹਰਣ ਹੈ ਕਿ ਜਦੋਂ ਤੁਸੀਂ ਇੱਕ ਦੇਸ਼ ਯਾਨੀ ਕਿ ਕੈਨੇਡਾ ਨੂੰ ਇੱਕ ਪੰਜਾਬ ਯਾਨੀ ਕਿ ਸਟੇਟ ਦੇ ਨਾਲ ਤੁਸੀਂ ਕੰਪੇਅਰ ਕਰਨ ਲੱਗ ਪੈਂਦੇ ਹੋ ਕਿ ਜੇ ਪੰਜਾਬ 'ਚ ਭਈਏ ਆਉਂਦੇ ਨੇ ਤੇ ਤੁਸੀਂ ਵੀ ਤਾਂ ਜਾਣੇ ਹੋ ਕੈਨੇਡਾ। ਹੁਣ ਇੱਕ ਸਟੇਟ ਦੀ ਗੱਲ ਹੋ ਰਹੀ ਹੈ ਨਾ ਕਿ ਇੱਕ ਦੇਸ਼ ਦੀ। ਜਦੋਂ ਦੇਸ਼ ਦੀ ਗੱਲ ਹੁੰਦੀ ਹੈ ਫਿਰ ਭਾਰਤ ਵਰਸਸ ਕੈਨੇਡਾ ਹੋਣਾ ਚਾਹੀਦਾ ਨਾ ਕਿ ਕੈਨੇਡਾ ਵਰਸਸ ਪੰਜਾਬ। ਸੋ ਜਦੋਂ ਆਪਾਂ ਇੱਕ ਸਟੇਟ ਦੀ ਗੱਲ ਕਰਦੇ ਹਾਂ ਨਾ, ਸਟੇਟ ਦੇ ਅਲੱਗ ਤਰੀਕਿਆਂ ਦੇ ਰਹਿਣ ਬਸੇਰੇ ਕਹਿ ਲਈਏ ਕਲਚਰ ਹੁੰਦੇ ਨੇ, ਇਕਨੋਮਿਕਲੀ ਕਿਹੋ ਜਿਹਾ ਸਟੇਟਸ ਹੈ ਜਾਂ ਫਿਰ ਪੋਲੀਟੀਕਲੀ ਕਿਹੋ ਜਿਹਾ ਸਟੇਟਸ ਹੈ, ਉਹ ਅਲੱਗ ਚੀਜ਼ ਹੁੰਦੀ ਹੈ। ਸੋ ਜਦੋਂ ਕੋਈ ਵੀ ਕੰਪੇਅਰ ਕਰਦਾ ਇਸ ਗੱਲ ਨੂੰ, ਮੈਂ ਦੁਬਾਰਾ ਰਿਪੀਟ ਕਰ ਦੇਵਾਂ ਕਿ ਤੁਸੀਂ ਕੈਨੇਡਾ ਦੇ ਵਿੱਚ ਜਾ ਕੇ ਹਰਜੀਤ ਸਿੰਘ ਸੱਜਣ ਬਣ ਜਾਓ ਤਾਂ ਤੁਸੀਂ ਖੁਸ਼, ਜੇ ਭਈਏ ਪੰਜਾਬ 'ਚ ਆ ਜਾਣ ਤਾਂ ਤੁਸੀਂ ਵਿਰੋਧ ਕਰਦੇ ਹੋ। ਸੋ ਹੁਣ ਮੈਂ ਤੁਹਾਨੂੰ ਕੰਪੇਅਰ ਕਿੱਦਾਂ ਕਰਨਾ ਚਾਹੀਦਾ ਉਹ ਮੈਂ ਤੁਹਾਨੂੰ ਦੱਸਦਾ। ਪਹਿਲੀ ਗੱਲ ਆਪਾਂ ਕਰ ਦਿੱਤੀ ਕਿ ਨਾ ਤਾਂ ਪੰਜਾਬ ਨੂੰ ਕੈਨੇਡਾ ਦੇ ਨਾਲ ਕੰਪੇਅਰ ਕਰ ਕੀਤਾ ਜਾ ਸਕਦਾ ਹੈ, ਨਾ ਹੀ ਇੰਗਲੈਂਡ ਦੇ ਨਾਲ ਤੇ ਨਾ ਹੀ ਯੂਰਪੀਅਨ ਮੁਲਕਾਂ ਦੇ ਨਾਲ, ਕਿਉਂਕਿ ਉਹ ਇੱਕ ਸੰਪੂਰਨ ਦੇਸ਼ ਨੇ, ਕੰਪਲੀਟ ਦੇਸ਼ ਨੇ। ਇਕਨੋਮਿਕਲੀ ਉਹਨਾਂ ਦੇ ਬਾਰਡਰਸ ਨੇ, ਉਹਨਾਂ ਦੀਆਂ ਆਪਣੀਆਂ ਫੌਜਾਂ ਨੇ, ਉਹਨਾਂ ਦਾ ਆਪਣਾ ਪੋਲੀਟੀਕਲ ਸਿਸਟਮ ਕਲਚਰ ਹੈ, ਸੋ ਸਾਰਾ ਕੁਛ ਹੈ। ਦੂਜੇ ਪਾਸੇ ਸਟੇਟ ਹੈ ਪੰਜਾਬ ਜੋ ਕਿ ਭਾਰਤ ਦਾ ਹਿੱਸਾ ਹੈ, ਤੇ ਪੰਜਾਬ ਕੀ ਹੈ ਹੁਣ ਮੈਂ ਤੁਹਾਨੂੰ ਦੱਸਦਾ। ਅਸਲ ਦੇ ਵਿੱਚ ਇੱਕ ਪਾਸੇ ਕੈਨੇਡਾ ਜਿਵੇਂ ਮੈਂ ਦੱਸਿਆ ਕਿ ਫੁੱਲਫਿਲ ਦੇਸ਼ ਹੈ, ਇੱਕ ਕੋਈ ਕਮੀ ਨਹੀਂ ਉੱਥੇ। ਦੂਜੇ ਪਾਸੇ ਪੰਜਾਬ ਸਰਵਾਈਵਲ ਮੋਡ ਤੇ ਹੈ। ਪੰਜਾਬ 'ਚ ਕਿਹੜੀਆਂ ਕਿਹੜੀਆਂ ਘਾਟਾਂ ਨੇ ਮੈਂ ਤੁਹਾਨੂੰ ਦੱਸ ਦੇਣਾ। ਪਾਣੀ ਮੁੱਕਣ ਦੇ ਕੰਢੇ ਆ, ਬੇਰੁਜ਼ਗਾਰੀ ਪੀਕ ਦੇ ਉੱਤੇ ਆ, ਨਸ਼ਾ ਪੀਕ ਦੇ ਉੱਤੇ ਆ, ਕਰਪਸ਼ਨ ਪੀਕ ਦੇ ਉੱਤੇ ਆ, ਤੇ ਹੋਰ ਸਾਡੇ ਜਿਹੜੇ ਬੁਨਿਆਦੀ ਹੱਕ ਹੈ ਉਹ ਪੰਜਾਬ ਨੂੰ ਨਹੀਂ ਮਿਲਦੇ। ਪੰਜਾਬੀ ਬੇਰੁਜ਼ਗਾਰੀ ਕਾਰਨ ਕੈਨੇਡਾ ਨੂੰ ਜਾ ਰਹੇ ਨੇ, ਯਾਨੀ ਕਿ ਪ੍ਰਵਾਸ ਕਰ ਰਹੇ ਆ, ਉਹਨਾਂ ਦੀ ਜਗ੍ਹਾ ਤੇ ਫਿਰ ਦੂਜੇ ਲੋਕ ਦੂਜੀਆਂ ਸਟੇਟਾਂ 'ਚੋਂ ਲਿਆ ਕੇ ਵਸਾਏ ਜਾ ਰਹੇ ਨੇ, ਇਹ ਖਤਰਨਾਕ ਹੈ। ਹੁਣ ਤੁਸੀਂ ਕਹਿੰਦੇ ਹੋ ਕਿ ਕੈਨੇਡਾ ਦੇ ਵਿੱਚ ਜਾਂਦੇ ਹੋ ਤੇ ਉੱਥੇ ਤੁਸੀਂ ਖੁਸ਼ ਹੋ ਜਾਂਦੇ ਹੋ ਜਾ ਕੇ, ਤੇ ਜੇ ਕੈਨੇਡੀਅਨ ਤੁਹਾਨੂੰ ਕਹਿ ਦੇਣ ਕਿ ਵਾਪਸ ਜਾਓ ਤਾਂ ਫਿਰ ਤੁਸੀਂ ਕੀ ਕਹੋਗੇ? ਹੁਣ ਇੱਥੇ ਫਿਰ ਇੱਕ ਹੋਰ ਕੰਪੈਰੀਜ਼ਨ ਕਰਨਾ ਇਹ ਬਣਦਾ ਹੈ ਕਿ ਪੰਜਾਬ ਦੇ ਵਿੱਚ ਜਿੰਨੀ ਕੁ ਸਾਡੇ ਕੋਲ ਜਗ੍ਹਾ ਖੇਤਰਫਲ ਦੇ ਤੌਰ ਤੇ ਗੱਲ ਕਰੀਏ ਤਾਂ ਉਨੀ ਕੁ ਆਬਾਦੀ ਉਹਦੇ ਨਾਲੋਂ ਵੱਧ ਹੀ ਹੋਏਗੀ ਪੰਜਾਬ ਦੇ ਵਿੱਚ। ਤੇ ਜਦੋਂ ਕੈਨੇਡਾ ਦੀ ਗੱਲ ਕਰਦੇ ਹਾਂ ਤਾਂ ਕੈਨੇਡਾ ਦੇ ਵਿੱਚ ਮੈਂ ਅਕਸਰ ਗੱਲ ਕੀਤੀ ਹੈ ਕਿ ਉੱਥੇ ਕੁਛ ਥਾਵਾਂ ਐਸੀਆਂ ਨੇ, ਯਾਨੀ ਕਿ ਆਪਾਂ ਇਹ ਕਹਿ ਲਈਏ ਵੀ ਜਿੱਡੀ ਕੁ ਪੰਜਾਬ ਸਟੇਟ ਹੈ ਨਾ, ਏਦਾਂ ਦੀ ਲਗਭਗ ਮੈਂ ਖੇਤਰਫਲ ਦੇ ਤੌਰ ਤੇ ਇੱਕ ਆਸਾਨੀ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਇੰਨੀਆਂ ਵੱਡੀਆਂ ਵੱਡੀਆਂ ਥਾਵਾਂ ਯਾਨੀ ਕਿ ਜਿੰਨੀ ਕੁ ਪੰਜਾਬ ਸਟੇਟ ਹੈਗੀ ਹੈ, ਸੋ ਉਹ ਖਾਲੀ ਪਈਆਂ ਹੋਈਆਂ, ਅਨਟੱਚ ਥਾਵਾਂ ਪਈਆਂ ਹੋਈਆਂ ਨੇ, ਤੇ ਜਿਨ੍ਹਾਂ ਨੂੰ ਕੈਨੇਡਾ ਆਬਾਦ ਕਰਨਾ ਚਾਹੁੰਦਾ ਹੈ। ਕੈਨੇਡਾ ਕਹਿੰਦਾ ਕਿ ਆਬਾਦ ਕਰੀਏ ਇਹਨਾਂ ਨੂੰ, ਭਾਵੇਂ ਸਾਨੂੰ ਬਾਹਰੋਂ ਲਿਆ ਕੇ ਲੋਕ ਵਸਾਉਣੇ ਪੈਣ। ਹੁਣ ਅਸੀਂ ਪੰਜਾਬ ਦੇ ਵਿੱਚ, ਹੁਣ ਅਗਲੀ ਗੱਲ ਸੁਣ ਲਓ,
असी पंजाब दे विच भइए प्रवासी मंगदे नहीं, सानू नहीं चाहिए, क्योंकि डेमोग्राफिकली साडा पंजाब चेंज हो रहा, आने वाले समय दे विच सारे पंजाबी नौजवान बाहर चले जाएंगे, भइए आ जाएंगे, तो जिहड़े साडे गुरद्वारिआं दी संभाल कौन करेगा, साडे बजुर्गां दी, साडे पुरातन घरां दी, इतिहासिक चीजां दी कौन करूगा, उत्थे सारा फिर बीड़ी सिगरट तंबाकू जरदा आही चलिया करूगा, तां उत्थे रहना नहीं। सो इस गल करके सानू खतरा यह बनिया होया। पर दूजे पासे कैनेडा की कहिंदा है, कैनेडा कहिंदा कि सानू चाहिए है, सानू लोग चाहिए ने दुनिया के विचों टैलेंटेड। हुण इत्थे गल गौर करियो जरा मेरे शब्दों के उत्ते, टैलेंटेड लोग चाहिए ने, एजुकेटड लोग चाहिए ने। तुसी कदे सुनिया कि कैनेडा अनपढ़ बंदिया की मंग कर रहा होवे, क्या वीजा स्पैशल कैटागरी मैं कढ़ी है कि जिन्हें अनपढ़ ने दुनिया के विच वो ये वीजा लैके कैनेडा आ जाओ, कदे सुनिया तुसी? ऑस्ट्रेलिया का इहदे नालों भी सख्त, वह कहिंदे कि पॉइंट होने चाहिए आ, पॉइंट बेस से असी बंदा सदांगे। कैनेडा तो फिर कहिंदा ना कि असी अनपढ़ बंदा नहीं सदना, चलो ठीक है गल, पर आस्ट्रेलिया कहिंदा कि तुसी पढ़े लिखे भी हो, टैलेंटेड भी हो, पर तुहाडे कोल पॉइंट नहीं हैगे आस्ट्रेलिया आने नूं, तां तुसी फिर भी नहीं आ सकते। यानी कि वह चुन चुन के तुहाडे एन मतलब कह लिए भी नवे नकोर नौजवान, तेज तरार नौजवान लैके जा रहे ने, उन्हां नूं लिजांदे आ। ਤੁਸੀਂ ਦੇਖਿਆ ਹੋਣਾ ਨਾ ਕਿੰਨੇ ਬੈਂਡ ਚਾਹੀਦੇ ਆ ਕੈਨੇਡਾ ਵਾਸਤੇ, ਇੰਨੇ ਬੈਂਡ ਦਿਓ ਜੀ, ਤੇ ਤੁਸੀਂ ਕੀਤਾ ਕੀ ਹੋਇਆ, ਬੀ ਏ ਕੀਤੀ ਹੋਈ ਹੈ, ਐਮ ਏ ਕੀਤੀ ਹੋਈ ਹੈ, ਪਲੱਸ ਟੂ ਕੀਤੀ ਹੋਈ ਹੈ, ਉਸ ਤੋਂ ਬਾਅਦ ਤੁਸੀਂ ਆ ਕੇ ਅੱਗੇ ਫਰਦਰ ਸਟੱਡੀ ਕਰੋ। ਸੋ ਕਦੇ ਵੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਅਨਪੜ੍ਹ ਬੰਦਾ ਲੈ ਕੇ ਇੱਥੇ ਆਓ। ਤੇ ਹੁਣ ਪੰਜਾਬ ਦੇ ਵਿੱਚ ਕਿਹੜੀਆਂ ਰਿਸਟ੍ਰਿਕਸ਼ਨਸ ਨੇ ਬਈ, ਕਿਹੜੀਆਂ ਰਿਕੁਆਇਰਮੈਂਟਸ ਨੇ ਪੰਜਾਬ ਆਉਣ ਦੇ ਲਈ? ਜੇ ਤੁਸੀਂ ਇੱਕ ਦੇਸ਼ ਨੂੰ ਪੰਜਾਬ ਨਾਲ ਕੰਪੈਰੀਜ਼ਨ ਕਰ ਹੀ ਰਹੇ ਹੋ ਤਾਂ ਮੈਨੂੰ ਇਹ ਸਵਾਲਾਂ ਦੇ ਜਵਾਬ ਦੇ ਸਕਦੇ ਹੋ? ਉੱਥੇ ਆਉਣ ਲਈ ਕੋਈ ਰਿਕੁਆਇਰਮੈਂਟ ਹੈ ਕਿ ਜਿਹੜਾ ਬਾਹਰੋਂ ਬੰਦਾ ਆ ਰਿਹਾ ਉਹਨੂੰ ਕਲਚਰ ਦੀ ਨੌਲੇਜ ਹੋਣੀ ਚਾਹੀਦੀ ਹੈ? ਘੱਟੋ ਘੱਟ ਆ ਕੇ ਕਿਤੇ ਸਿੱਖ ਜਿਹੜੇ ਬਜ਼ੁਰਗਾਂ ਦੀਆਂ ਪੱਗਾਂ ਹੀ ਨਾ ਲਾਉਣ, ਉਹ ਘੱਟੋ ਘੱਟ ਆ ਕੇ ਬੱਚੀਆਂ ਦੇ ਨਾਲ ਰੇਪ ਕਰਨ ਦੀਆਂ ਵਾਰਦਾਤਾਂ ਹੀ ਨਾ ਕਰਨ, ਘੱਟੋ ਘੱਟ ਜਿਹੜੇ ਸਾਜੋ ਸਮਾਨ ਖਾਣ ਲਈ ਬਣਾ ਰਹੇ ਨੇ, ਆ ਜਿਹੜੇ ਤੁਸੀਂ ਛੋਲੇ ਭਟੂਰੇ ਗੋਲ ਗੱਪੇ ਖਾਂਦੇ ਹੋ ਨਾ ਸਵਾਦਾਂ ਦੇ ਨਾਲ ਰੇਹੜੀਆਂ ਦੇ ਉੱਤੇ, ਇਹਨਾਂ ਦੀ ਤਿਆਰੀ ਕਿਵੇਂ ਹੁੰਦੀ ਹੈ? ਤੁਹਾਡੇ ਵੀਡੀਓ ਸਾਹਮਣੇ ਆ ਗਈਆਂ, ਹਜ਼ਾਰਾਂ ਵੀਡੀਓ ਘੁੰਮ ਰਹੀਆਂ, ਹੈ ਰਿਕੁਆਇਰਮੈਂਟ ਕਿ ਬਾਹਰੋਂ ਆਉਣ ਵਾਲੇ ਹੋ? ਪੰਜਾਬ 'ਚ ਜੇ ਤੁਸੀਂ ਆਉਣਾ ਹੈ, ਜੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਖਾਣ ਪੀਣ ਵਾਲੀ ਰਸਤ ਬਣਾ ਕੇ ਪਹੁੰਚਾਉਣੀ ਹੈ ਉਹਨਾਂ ਤੱਕ, ਤਾਂ ਉਹਨਾਂ ਦੀ ਸਫਾਈ ਦੀਆਂ ਰਿਕੁਆਇਰਮੈਂਟਸ ਤੁਹਾਨੂੰ ਪੂਰੀਆਂ ਕਰਨੀਆਂ ਪੈਣਗੀਆਂ। ਬਣਾਉਣ ਦਾ ਪ੍ਰੋਸੈਸ ਸਾਰਾ ਜਿਹੜਾ ਤੁਹਾਨੂੰ ਟ੍ਰਾਂਸਪੇਰੈਂਟ ਤਰੀਕੇ ਨਾਲ, ਸਾਫ਼ ਸੁਥਰੇ ਤਰੀਕੇ ਨਾਲ, ਹਾਈਜੈਨਿਕ ਤਰੀਕੇ ਨਾਲ ਕਰਨਾ ਪਊਗਾ। ਕੋਈ ਰਿਕੁਆਇਰਮੈਂਟ ਨਹੀਂ, ਕੋਈ ਰਿਕੁਆਇਰਮੈਂਟ ਨਹੀਂ। ਜਿਹੜੇ ਲੋਕ ਕੰਪੇਅਰ ਕਰਦੇ ਆ, ਲਓ ਜੀ ਤੁਸੀਂ ਤਾਂ ਜਦੋਂ ਕੈਨੇਡਾ ਜਾ ਕੇ ਡਿਫੈਂਸ ਮਿਨਿਸਟਰ ਬਣ ਜਾਂਦੇ ਉਦੋਂ ਖੁਸ਼, ਤੁਸੀਂ ਕੈਨੇਡਾ ਜਾਓ ਤੇ ਖੁਸ਼, ਭਈਆਂ ਦੇ ਆਉਣ ਤੇ ਤੁਹਾਨੂੰ ਮੌਤ ਪੈ ਜਾਂਦੀ ਆ। ਸੋ ਮੈਂ ਉਹਨਾਂ ਲਈ ਇਹ ਸਵਾਲ ਜਿਹੜੇ ਖੜੇ ਕਰਦਾ, ਜੇਕਰ ਤੁਹਾਡੇ ਕੋਲ ਇਹਨਾਂ ਸਵਾਲਾਂ ਦੇ ਜਵਾਬ ਨੇ ਤਾਂ ਆਉਣ ਵਾਲੇ ਸਮੇਂ 'ਚ ਦੇ ਦਿਓ। ਅਗਲੀ ਗੱਲ, ਜਿਵੇਂ ਮੈਂ ਪਹਿਲਾਂ ਕਿਹਾ ਕਿ ਵੀਜ਼ਾ ਕੈਟਾਗਰੀਜ਼ ਹੁੰਦੀਆਂ ਨੇ, ਕਦੇ ਤੁਸੀਂ ਦੇਖਿਆ ਕਿ ਕੈਨੇਡਾ ਯੂਰੋਪੀਅਨ ਕੰਟਰੀਆਂ ਇੰਗਲੈਂਡ ਵਰਗੀਆਂ, ਆਸਟ੍ਰੇਲੀਆ ਵਰਗੀਆਂ ਕਹਿੰਦੀਆਂ ਹੁਣ ਵੀ ਤੁਸੀਂ ਟ੍ਰੇਨ ਫੜੋ, ਜਹਾਜ਼ ਫੜੋ, ਟਿਕਟ ਲਓ, ਤੁਹਾਨੂੰ ਵੀਜ਼ੇ ਦੀ ਲੋੜ ਨਹੀਂ ਤੇ ਆ ਜਾਓ? ਪਰ ਪੰਜਾਬ 'ਚ ਇਦਾਂ ਹੋ ਰਿਹਾ? ਪੰਜਾਬ 'ਚ ਹੈ ਕੋਈ ਇਸ ਤਰ੍ਹਾਂ ਦੀ ਰਿਕੁਆਇਰਮੈਂਟ? ਨਹੀਂ। ਤੇ ਇਹ ਲੋਕ ਜਿਹੜੇ ਨੇ ਹਮੇਸ਼ਾ ਜਦੋਂ ਤੁਸੀਂ ਉਹਨਾਂ ਦੀਆਂ ਟਰਮਸ ਐਂਡ ਕੰਡੀਸ਼ਨਸ ਦੇ ਉੱਤੇ ਖਰੇ ਉਤਰਦੇ ਹੋ ਤਾਂ ਤੁਹਾਨੂੰ ਸੱਦਦੇ ਨੇ। ਹੁਣ ਤੁਹਾਨੂੰ ਦੱਸਣ ਲੱਗਿਆ ਕਿ ਪੰਜਾਬ ਵਾਲਿਆਂ ਨੂੰ ਕਿਵੇਂ ਲੋੜ ਨਹੀਂ ਹੈ ਤੇ ਕੈਨੇਡਾ ਨੂੰ ਕਿਵੇਂ ਲੋੜ ਹੈ। ਉੱਥੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਅਨਟੱਚ ਥਾਵਾਂ ਜਿੱਥੇ ਮਨੁੱਖ ਕਦੇ ਗਿਆ ਹੀ ਨਹੀਂ, ਆਸਟ੍ਰੇਲੀਆ, ਨਿਊਜ਼ੀਲੈਂਡ ਵੀ ਇਸ ਤਰ੍ਹਾਂ ਦੀਆਂ ਥਾਵਾਂ ਨੇ ਜਿੱਥੇ ਮਨੁੱਖ ਕਦੇ ਗਿਆ ਹੀ ਨਹੀਂ, ਤੇ ਕੈਨੇਡਾ ਕੀ ਕਹਿੰਦਾ ਹੈ, ਅਮਰੀਕਾ ਕੀ ਕਹਿੰਦਾ ਹੈ ਕਿ ਅਸੀਂ ਇੱਥੇ ਆਬਾਦੀ ਵਸਾਉਣੀ ਹੈ। ਠੀਕ ਹੈ ਜੀ, ਉਹ ਫਿਰ ਬਾਹਰੋਂ ਤੁਹਾਡੇ ਜਿਹੜੇ ਨੌਜਵਾਨ ਨੇ ਸੱਦਦੇ ਨੇ, ਪੜ੍ਹੇ ਲਿਖੇ ਨੌਜਵਾਨ ਜਿਹਨਾਂ ਨੂੰ ਇੰਗਲਿਸ਼ ਵੀ ਆਉਂਦੀ ਹੈ, ਉਹ ਇੱਥੋਂ ਤੱਕ ਵੀ ਵਸਾ ਨਹੀਂ ਖਾਂਦੇ। ਵੇਖੋ ਗੱਲ, ਆਈਲੈਟਸ ਕਰਦੇ ਹੋ ਨਾ ਤੁਸੀਂ, ਉਹ ਕਹਿੰਦੇ ਜੇ ਸਾਡੇ ਦੇਸ਼ 'ਚ ਆਉਣਾ ਨਾ ਤੇ ਸਾਡੀ ਭਾਸ਼ਾ ਦੇ ਇੰਨੇ ਪੁਆਇੰਟ ਯਾਨੀ ਕਿ 6.5 ਬੈਂਡ ਤੁਸੀਂ ਲੈ ਕੇ ਆਓ ਤਾਂ ਵੜੋ ਇੱਥੇ। ਐਵੇਂ ਨਾ ਆ ਕੇ ਇੱਥੇ ਜਬੜੀਆਂ ਮਾਰੀ ਜਾਇਓ ਕਿ ਸਾਨੂੰ ਸਮਝ ਹੀ ਨਾ ਲੱਗੇ ਤੁਹਾਡੀ ਤੇ ਤੁਹਾਨੂੰ ਸਾਡੀ ਨਾ ਲੱਗੇ। ਸਾਡੇ ਮੁਲਕ 'ਚ ਆਉਣਾ ਤੇ ਆਈਲੈਟਸ ਕਰੋ। ਹੈ ਪੰਜਾਬ ਦੇ ਵਿੱਚ ਕੋਈ ਰਿਕੁਆਇਰਮੈਂਟ ਇਸ ਤਰ੍ਹਾਂ ਦੀ? ਇਹ ਮੈਂ ਨਾਲੋਂ ਨਾਲ ਤੁਹਾਨੂੰ ਸਵਾਲ ਖੜੇ ਕਰ ਰਿਹਾ। ਤੁਸੀਂ ਕਹਿੰਦੇ ਹੋ ਕਿ ਜੀ ਬਰਾਬਰ ਹੀ ਆ ਸਾਰਾ ਕੁਛ, ਚੱਲਣ ਦਿਓ, ਤੁਸੀਂ ਕੈਨੇਡਾ ਜਾਂਦੇ ਉਹਨਾਂ ਨੂੰ ਇੱਧਰ ਆਉਣ ਦਿਓ, ਤੇ ਤੁਸੀਂ ਭਈਆ ਸ਼ਬਦ ਨਾ ਵਰਤਿਆ ਕਰੋ। ਚਲੋ, ਰਿਸਪੈਕਟ ਹਰ ਇੱਕ ਦੀ ਜਿਹੜੀ ਬਣਦੀ ਆ, ਪਰ ਜਦੋਂ ਸਾਡੀ ਸਟੇਟ ਡਿਸਟਰੋਏ ਹੋ ਰਹੀ ਹੈ, ਸਾਡਾ ਹਰ ਇੱਕ ਕਲਚਰ ਚੇਂਜ ਹੋ ਰਿਹਾ, ਸਾਡੇ ਤੁਸੀਂ ਬਜ਼ੁਰਗਾਂ ਦੀਆਂ ਪੱਗਾਂ ਲਾ ਰਹੇ ਹੋ, ਸਾਡੇ ਪੰਜਾਬੀਆਂ ਦਾ ਰੋਜ਼ਗਾਰ ਖੋ ਰਹੇ ਹੋ, ਤਾਂ ਫਿਰ ਤੁਹਾਨੂੰ ਇਹ ਵੀ ਸ਼ਬਦ ਨਾ ਵਰਤਿਆ ਜਾਵੇ ਤੇ ਤੁਸੀਂ ਇੱਥੇ ਆ ਕੇ ਬਦਮਾਸ਼ੀਆਂ ਕਰੋ, ਤਾਂ ਫਿਰ ਤੁਸੀਂ ਕਹਿਣਾ ਕਿ ਲੈ ਬਈ ਇਹ ਤਾਂ ਫਿਰ ਜਿਵੇਂ ਮਰਜ਼ੀ ਆ ਕੇ ਇੱਥੇ ਸਾਰਾ ਕੁਛ ਕਰਨ ਤੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈ। ਹੁਣ ਅਗਲੀ ਗੱਲ, ਇੰਗਲਿਸ਼ ਮੁਲਕਾਂ ਦੇ ਵਿੱਚ ਯਾਨੀ ਕਿ ਮੈਂ ਜਿਹੜੇ ਬਾਰ ਬਾਰ ਮੈਂ ਨਾਮ ਲਵਾਂ ਚੰਗਾ ਨਹੀਂ ਲੱਗਦਾ, ਜਿਹੜੇ ਆਹ ਮੁਲਕ ਨੇ ਨਾ ਇੱਥੇ ਬਜ਼ੁਰਗ ਜ਼ਿਆਦਾ ਤੇ ਨੌਜਵਾਨ ਘੱਟ ਨੇ। ਕਿਉਂ? ਕਿਉਂਕਿ ਇਹਨਾਂ ਨੂੰ ਵੀ ਹੋਕਾ ਦੇ ਦਿੱਤਾ ਗਿਆ ਸੀ ਕਿ ਬੱਚੇ ਘੱਟ ਪੈਦਾ ਕਰੋ, ਸੋ ਇਹ ਉਹਨਾਂ ਦੇ ਇਲਾਕੇ ਲਾ ਕੇ ਬੱਚੇ ਘੱਟ ਪੈਦਾ ਕਰਨ ਲੱਗ ਪਏ। ਪਹਿਲਾਂ ਵਰਲਡ ਵਾਰ 1 ਤੇ 2 ਦੇ ਵਿੱਚ ਮਾਰੇ ਗਏ ਨੌਜਵਾਨ ਉਦੋਂ ਬਜ਼ੁਰਗ ਰਹਿ ਗਏ,
ਤੇ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਇੱਕ ਕਲਚਰ ਹੀ ਆ ਗਿਆ ਬੱਚੇ ਘੱਟ ਪੈਦਾ ਕਰਨੇ ਇੱਕ ਅੱਧਾ ਬੱਚਾ ਪੈਦਾ ਕਰਨਾ ਦੋ ਬੱਚੇ ਪੈਦਾ ਕਰਨੇ ਸੋ ਜਿਹੜੇ ਬੱਚੇ ਪੈਦਾ ਹੁੰਦੇ ਇਹਨਾਂ ਮੁਲਕਾਂ ਦੇ ਵਿੱਚ ਫਿਰ ਉਹ ਹਾਰਡ ਵਰਕ ਵੱਲ ਨਹੀਂ ਜਾਂਦੇ ਜਿਵੇਂ ਸਾਡੇ ਪੰਜਾਬੀਆਂ ਦੇ ਨਹੀਂ ਜਾ ਰਹੇ ਹਾਰਡ ਵਰਕ ਨਹੀਂ ਕਰਨਾ ਚਾਹੁੰਦੇ ਉਹ ਜਾਂਦੇ ਆ ਜੀ ਆਫਿਸ ਵਰਕ ਚ ਵੱਡੀਆਂ ਵੱਡੀਆਂ ਹੋਰ ਜਿਹੜੀਆਂ ਮਤਲਬ ਕਿ ਕਹਿ ਲਈਏ ਕਿ ਬਿਜ਼ਨਸਿਸ ਦੇ ਵਿੱਚ ਜਾਣਾ ਜਾਂ ਫਿਰ ਕੋਈ ਵੀ ਕਹਿ ਲਈਏ ਆਫਿਸ ਵਰਕ ਕਹਿ ਲਈਏ ਜਿਹਨੂੰ ਵਾਈਟ ਕਾਲਰ ਜੋਬਸ ਕਿਹਾ ਜਾਂਦਾ ਸੋ ਇੱਥੋਂ ਦੇ ਗੋਰਿਆਂ ਦੇ ਬੱਚੇ ਵਾਈਟ ਕਾਲਰ ਜੋਬ ਕਰਨਾ ਚਾਹੁੰਦੇ ਆ ਤੇ ਫਿਰ ਭਾਈ ਇੱਕੋ ਸਵਾਲ ਦਾ ਜਵਾਬ ਹੈ ਕਿ ਲੇਬਰ ਕੌਣ ਕਰੂਗਾ ਲੇਬਰ ਕਰਨ ਦੇ ਲਈ ਫਿਰ ਇਹਨਾਂ ਨੂੰ ਜਦੋਂ ਲੋੜ ਪੈਂਦੀ ਹੈ ਫਿਰ ਇਹ ਵੀਜ਼ੇ ਖੋਲਦੇ ਨੇ ਇਹ ਵੀਜ਼ੇ ਖੋਲਦੇ ਆ ਤੇ ਫਿਰ ਲੇਬਰ ਆਉਂਦੀ ਹੈ ਲੇਬਰ ਕਰਦੀ ਹੈ ਕੰਮ ਹੁਣ ਤੁਸੀਂ ਹਰਜੀਤ ਸਿੰਘ ਸੱਜਣ ਦੀ ਉਦਾਹਰਨ ਤਾਂ ਦੇਈ ਜਾਂਦੇ ਹੋ ਤਾਂ ਮੈਨੂੰ ਇਹ ਵੀ ਦੱਸ ਦਿਓ ਕਿ ਕਿੰਨੇ ਸਾਲ 100 ਸਾਲ ਦੇ ਕਰੀਬ ਲੋਕਾਂ ਨੂੰ ਪੰਜਾਬੀਆਂ ਨੂੰ ਇਹਨਾਂ ਦੇਸ਼ਾਂ 'ਚ ਆਉਂਦੇ ਹੋ ਗਏ ਤਾਂ ਇੱਕ ਜੇਕਰ ਹਰਜੀਤ ਸਿੰਘ ਸੱਜਣ ਉਹਨਾਂ ਕਰੋੜਾਂ ਪੰਜਾਬੀਆਂ ਦੇ ਵਿੱਚੋਂ ਡਿਫੈਂਸ ਮਿਨਿਸਟਰ ਬਣ ਵੀ ਗਿਆ ਤੇ ਕਿੱਡੀ ਕੁ ਵੱਡੀ ਗੱਲ ਹੋ ਗਈ ਇਹ ਕੋਈ ਵੱਡੀ ਗੱਲ ਨਹੀਂ ਹੈ ਹਜ਼ਾਰਾਂ 100 ਸਾਲ ਇੱਥੇ ਲਾਏ ਹੋਣ ਤੇ ਇੱਕ ਡਿਫੈਂਸ ਮਿਨਿਸਟਰ ਅਸੀਂ ਬਣਾ ਦਈਏ ਕੋਈ ਵੱਡੀ ਗੱਲ ਨਹੀਂ ਹੈ ਤੁਸੀਂ ਇਹ ਬਾਕੀ ਦੂਜੇ ਪਾਸੇ ਇਹ ਦੇਖ ਲਓ ਵੀ ਲੇਬਰ ਕਿੰਨੀ ਜਨਤਾ ਕਰਦੀ ਇੱਥੇ ਡਿਫੈਂਸ ਮਿਨਿਸਟਰ ਤਾਂ ਤੁਹਾਨੂੰ ਦਿਖ ਗਿਆ ਕਿ ਲਓ ਜੀ ਪੰਜਾਬੀ ਉਹ ਤੁਹਾਡਾ ਡਿਫੈਂਸ ਮਿਨਿਸਟਰ ਬਣ ਗਿਆ ਤੁਸੀਂ ਗੱਲਾਂ ਕਰਦੇ ਹੋ ਤੇ ਲੇਬਰ ਕਿੰਨੀ ਦੁਨੀਆ ਕਰਦੀ ਇਹਨਾਂ ਮੁਲਕਾਂ ਦੇ ਵਿੱਚ ਉਹ ਦੇਖੀ ਆ ਤੁਸੀਂ ਸੋ ਆਪਾਂ ਆਲਮੋਸਟ ਨਾ ਇਹਨਾਂ ਮੁਲਕਾਂ 'ਚ ਲਿਬਰਰੀ ਆ ਜਾਂ ਫਿਰ ਜਿਨ੍ਹਾਂ ਨੇ ਹਾਰਡ ਵਰਕ ਕੀਤਾ ਉਹਨਾਂ ਨੇ ਵੱਡੇ ਵੱਡੇ ਬਿਜ਼ਨਸ ਲੈ ਲਏ ਆ ਕਰ ਲਏ ਆ ਸੋ ਇਹ ਇਹ ਇੱਕ ਕੰਪੇਅਰ ਕਰਨਾ ਕਿ ਪੰਜਾਬੀ ਤੁਸੀਂ ਐ ਤੁਹਾਡੇ ਤੁਹਾਨੂੰ ਭਈਆਂ ਨਾਲ ਪ੍ਰੋਬਲਮ ਤੇ ਤੁਸੀਂ ਉੱਧਰ ਕਿੱਦਾਂ ਜਾਂਦੇ ਹੋ ਅਗਲੀ ਗੱਲ ਇੱਕ ਇਹ ਵੀ ਜੇ ਆਪਾਂ ਸਿੱਧੇ ਤੌਰ ਤੇ ਗੱਲ ਕਰ ਲਈਏ ਕਿ ਜਿਹੜੇ ਪੰਜਾਬੀ ਬਾਹਰਲੇ ਮੁਲਕਾਂ 'ਚ ਜਾਂਦੇ ਆ ਨਾ ਘੱਟੋ ਘੱਟ 20-20 ਲੱਖ ਰੁਪਇਆ ਲਾ ਕੇ ਜਾਂਦੇ ਆ ਅਮਰੀਕਾ ਦਾ ਇਸ ਵੇਲੇ 45 ਲੱਖ ਰੁਪਇਆ ਏਜੰਟ ਲਈ ਜਾਂਦੇ ਆ ਯੂਰੋਪੀਅਨ ਮੁਲਕਾਂ ਦਾ 12-14 ਲੱਖ ਰੁਪਇਆ ਲਈ ਜਾਂਦੇ ਆ ਕਿ ਕੀ ਇਹ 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 ਪੈਸਿਆਂ ਦੀ ਵੀ ਕੋਈ ਹੈ ਕੋਈ ਗੱਲਬਾਤ ਵੀ ਇੰਨਾ ਖਰਚਾ ਆਊਗਾ ਪੰਜਾਬ ਆਉਣ ਵਾਸਤੇ ਟਿਕਟ ਲਓ ਆਓ ਆਪਣਾ ਕੰਮ ਸ਼ੁਰੂ ਕਰ ਦਿਓ ਤੇ ਫਿਰ ਪੰਜਾਬੀਆਂ ਨੂੰ ਭਾਵੇਂ ਗੰਦ ਮਾਲ ਜੋ ਮਰਜ਼ੀ ਘੋਲ ਘੋਲ ਖਵਾਈ ਜਾਓ ਤੇ ਪੰਜਾਬੀ ਸ਼ਾਮ ਨੂੰ ਰੇਹੜੀਆਂ ਦੇ ਉੱਤੇ ਚਟਕਾਰੇ ਲਾ ਲਾ ਕੇ ਗੋਲ ਗੱਪੇ ਟਿੱਕੀਆਂ ਛੋਲੇ ਖਾ ਰਹੇ ਨੇ ਤੁਹਾਡੇ ਨਜ਼ਾਰੇ ਲੈ ਰਹੇ ਤੁਸੀਂ ਉਹ ਪੈਸੇ ਬਣਾ ਰਹੇ ਤੁਹਾਡਾ ਸਾਰਾ ਜਿਹੜਾ ਹੈਗਾ ਸਿਹਤ ਵੀ ਤੁਹਾਡੀ ਖਰਾਬ ਤੇ ਪੈਸਾ ਵੀ ਤੁਹਾਡਾ ਜਿਹੜਾ ਪੰਜਾਬ ਤੋਂ ਬਾਹਰ ਜਾ ਰਿਹਾ ਤੁਹਾਨੂੰ ਤਾਂ ਇੰਨੀ ਕੁ ਬੇਨਤੀ ਕੀਤੀ ਹੈ ਨਾ ਕਿ ਭਾਈ ਪੰਜਾਬੀਆਂ ਨੂੰ ਪਹਿਲ ਦਿਓ ਕਿਉਂਕਿ ਸਾਡੀ ਪੰਜਾਬ ਸਟੇਟ ਸਰਵਾਈਵਲ ਮੋਡ ਤੇ ਹੈ ਹੁਣ ਤੁਹਾਨੂੰ ਇਹ ਵੀ ਮੈਂ ਇੱਕ ਪੁਆਇੰਟ ਦੱਸ ਦਿੰਦਾ ਕਿ ਤੁਸੀਂ ਜਦੋਂ ਕਹਿੰਦੇ ਹੋ ਪੰਜਾਬ ਨੂੰ ਕੰਪੇਅਰ ਕਰਦੇ ਹੋ ਕੈਨੇਡਾ ਦੇ ਨਾਲ ਪੰਜਾਬ ਸਰਵਾਈਵਲ ਮੋਡ ਤੇ ਹੈ ਜਿੱਥੇ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਇਕਨੋਮੀ ਵੀ ਖਰਾਬ ਸਾਡਾ ਪਾਣੀ ਵੀ ਖਤਮ ਸਾਡੇ ਨੌਜਵਾਨ ਨਸ਼ੇ ਕਰ ਰਹੇ ਨੇ ਬੱਚੇ ਖੁਚੇ ਬਾਹਰ ਜਾ ਰਹੇ ਨੇ ਤੇ ਤੁਸੀਂ ਕਹਿ ਰਹੇ ਹੋ ਵੀ ਜੇ ਕੈਨੇਡਾ ਦੇ ਨਾਲ ਹੁਣ ਕੈਨੇਡਾ ਤਾਂ ਇੱਕ ਆਪਣੇ ਆਪ ਦੇ ਵਿੱਚ ਹੀ ਵੱਡੀ ਪਾਵਰ ਹੈ ਸੈਕਿੰਡ ਦੁਨੀਆ ਦਾ ਸੈਕਿੰਡ ਆਪਾਂ ਤਗੜਾ ਮੁਲਕ ਜੇ ਕਹਿਣਾ ਹੋਵੇ ਅਮਰੀਕਾ ਤੋਂ ਬਾਅਦ ਤਾਂ ਉਹ ਕੈਨੇਡਾ ਵੱਜਦਾ ਸੋ ਤੁਸੀਂ ਕਿਵੇਂ ਕਹਿ ਸਕਦੇ ਹੋ ਜਦੋਂ ਸਾਡੇ ਆਪਣੇ ਹਾਲਾਤ ਮਾੜੇ ਹੋਣ ਤਾਂ ਫਿਰ ਅਸੀਂ ਕਹੀਏ ਕਿ ਬਾਹਰੋਂ ਆ ਕੇ ਲੇਬਰ ਬਾਹਰੋਂ ਆਵੇ ਭਈਏ ਬਾਹਰੋਂ ਆਉਣ ਤੇ ਅਸੀਂ ਉਹਨਾਂ ਨੂੰ ਜਿਹੜਾ ਹੈ ਅਕੋਮੋਡੇਟ ਕਰੀਏ ਉਹਨਾਂ ਨੂੰ ਫੈਸਿਲੀਟੇਟ ਕਰੀਏ ਉਹਨਾਂ ਨੂੰ ਜਿਹੜਾ ਰਿਸਪੈਕਟ ਵੀ ਪੂਰੀ ਦਈਏ ਤੇ ਆਪਾਂ ਆਪ ਖੁਦ ਜਿਹੜੇ ਆ ਉਹ ਖਤਮ ਹੋ ਰਹੇ ਆ ਠੀਕ ਹੈ ਅਸੀਂ ਭਈਆਂ ਨੂੰ ਜਿਹੜੇ ਬਾਹਰੋਂ ਆਉਣ ਵਾਲੇ ਇਮੀਗ੍ਰੈਂਟਸ ਜਿਹੜੇ ਨੇ ਉਹਨਾਂ ਨੂੰ ਅਸੀਂ ਅਕੋਮੋਡੇਟ ਕਰਾਂਗੇ ਉਹਨਾਂ ਨੂੰ ਫੈਸਿਲਿਟੀਆਂ ਵੀ ਦੇਵਾਂਗੇ ਉਹਨਾਂ ਦਾ ਸੋਚਾਂਗੇ ਵੀ ਪਰ ਜਦੋਂ ਅਸੀਂ ਆਪ ਪੈਰਾਂ ਤੇ ਹੋਵਾਂਗੇ ਹਾਲੇ ਅਸੀਂ ਆਪ ਪੈਰਾਂ ਤੋਂ ਥੜਕੇ ਹੋਏ ਆ ਸਰਬੱਤ ਦਾ ਭਲਾ ਵੀ ਉਦੋਂ ਹੀ ਹੁੰਦਾ ਹੈ ਦੀਪਨ ਜਦੋਂ ਤੁਹਾਡੇ ਜੇਬ ਦੇ ਵਿੱਚ ਕੁਝ ਹੋਵੇ ਇਹ ਸ਼ਬਦ ਕਹਿ ਦੇਣੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹ ਬਹੁਤ ਵਧੀਆ ਹੈ ਸਾਡੀ ਗੁਰਬਾਣੀ ਤੇ ਆ ਅਸੀਂ ਇਹ ਤੋਂ ਕਦੇ ਵੀ ਥੜਕੇ ਨਹੀਂ ਪਰ ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਤੁਸੀਂ ਇੱਥੇ ਬੈਠੇ ਹੋ ਤੁਹਾਡੇ ਜੇਬ ਦੇ ਵਿੱਚ ਰੁਪਈਆ ਨਾ ਹੋਵੇ ਤਾਂ ਤੁਸੀਂ ਕਹੋ ਵੀ ਮੈਂ ਇਸ ਬੰਦੇ ਦਾ ਭਲਾ ਕਰਨਾ ਹੈ ਇਹ ਬਾਹਰੋਂ ਆਏ ਦਾ ਭਲਾ ਕਰਨਾ ਹੈ ਤੂੰ ਆ ਜਾ ਤੇ ਆਪਣੀ ਜੇਬ 'ਚ ਕੁਛ ਵੀ ਨਾ ਹੋਵੇ ਸੋ ਇਸ ਵੇਲੇ ਸਾਡੇ ਉਹ ਹਾਲਾਤ ਬਣੇ ਹੋਏ ਆ ਸੋ ਜਿਹੜੇ ਲੋਕ ਇਹ ਗੱਲ ਕਰਦੇ ਨੇ ਨਾ ਕਿ ਭਾਈ ਬਾਹਰਲੇ ਮੁਲਕਾਂ ਨਾਲ ਪੰਜਾਬ ਨੂੰ ਕੰਪੇਅਰ ਕਰਨਾ ਇਹ ਬਹੁਤ ਮੂਰਖਤਾ ਵਾਲੀ ਗੱਲ ਹੈਗੀ ਆ ਅਗਲੀ ਗੱਲ ਮੈਂ ਲਾਸਟ ਪੁਆਇੰਟ ਹੀ ਰੱਖਾਂਗਾ ਬਹੁਤ ਪੁਆਇੰਟ ਨੇ ਮੇਰੇ ਕੋਲ ਕਿ ਪੰਜਾਬ ਆਉਣ ਲਈ ਕੋਈ ਰਿਕੁਆਇਰਮੈਂਟ ਨਹੀਂ ਬਾਹਰਲੇ ਮੁਲਕਾਂ ਨਾਲ ਜਿਨ੍ਹਾਂ ਨਾਲ ਕੰਪੇਅਰ ਕਰਦੇ ਹੋ ਤੇ ਹਜ਼ਾਰਾਂ ਰਿਕੁਆਇਰਮੈਂਟਸ ਨੇ ਇਹ ਹੁਣ ਤੁਹਾਨੂੰ ਮੈਂ ਦੱਸਣ ਲੱਗਿਆ ਸਿਟੀਜ਼ਨ ਦੀ ਗੱਲ ਕਰਦੇ ਆ ਕਿ ਲਓ ਜੀ ਬਾਹਰਲੇ ਮੁਲਕਾਂ 'ਚ ਜਾ ਕੇ ਸਿਟੀਜ਼ਨ ਮਿਲ ਜਾਂਦੀ ਹੈ ਇੱਦਾਂ ਮਿਲ ਜਾਂਦੀ ਹੈ ਮੈਂ ਪਹਿਲਾਂ ਵੀ ਇੱਕ ਪ੍ਰੋਗਰਾਮ 'ਚ ਗੱਲ ਕੀਤੀ ਸੀ ਕਿ ਦਾੜੀ ਅੱਧੀ ਤੋਂ ਜ਼ਿਆਦਾ ਚਿੱਟੀ ਹੋ ਜਾਂਦੀ ਹੈ ਜਦੋਂ ਤੁਸੀਂ ਸਿਟੀਜ਼ਨ ਤੱਕ ਪਹੁੰਚਦੇ ਹੋ ਜਦੋਂ ਤੁਸੀਂ ਨਾਗਰਿਕਤਾ ਲੈਣ ਤੱਕ ਪਹੁੰਚਦੇ ਹੋ ਨਾ ਤੇ ਚਿੱਟੀ ਦਾੜੀ ਹੋ ਜਾਂਦੀ ਬੰਦਿਆਂ ਦੀ ਅੱਧੇ ਕੁ ਬੋਂਦਲ ਜਾਂਦੇ ਨੇ ਤੇ ਫਿਰ ਜਾ ਕੇ ਇਹ ਮੁਲਕ ਉਹਨਾਂ ਨੂੰ ਸਿਟੀਜ਼ਨਸ਼ਿਪ ਦਿੰਦੇ ਆ ਤੇ ਸਾਡੇ ਬਾਦਲ ਸਾਹਿਬ ਨੇ ਆਉਂਦਿਆਂ ਦੇ ਵੋਟਰ ਕਾਰਡ ਬਣਾਤੇ ਆਉਂਦਿਆਂ ਇਹ ਰਾਸ਼ਨ ਕਾਰਡ ਲੈ ਕੇ ਤੇ ਵੋਟਾਂ ਬਣਾਉਣ ਲੱਗ ਪਏ ਠੀਕ ਹੈ ਜੀ ਮਤਲਬ ਇਹ ਗੱਲਾਂ ਨੇ ਫਿਰ ਜੇ ਹੁਣ ਮੈਂ ਯੂਕੇ ਦੀ ਉਦਾਹਰਨ ਦੇ ਦਿੰਦਾ ਯੂਕੇ ਦੇ ਵਿੱਚ ਤੁਸੀਂ ਸਿਟੀਜ਼ਨ ਲੈਣੀ ਹੈ
ਤਾਂ ਪਹਿਲਾਂ ਤੇ ਤੁਹਾਡੇ ਕੋਲ ਪੀਆਰ ਹੋਣੀ ਚਾਹੀਦੀ ਹੈ। ਪੀਆਰ ਲਿਆ ਨੂੰ ਤੁਹਾਨੂੰ 1 ਸਾਲ ਹੋ ਗਿਆ ਹੋਵੇ ਤਾਂ ਤੁਸੀਂ ਸਿਟੀਜ਼ਨ ਅਪਲਾਈ ਕਰ ਸਕਦੇ ਹੋ, ਪਰ ਉਹਦੇ ਲਈ ਵੀ ਦੋ ਟੈਸਟ ਨੇ, ਇੱਕ ਲਾਈਫ ਇਨ ਯੂਕੇ ਤੇ ਦੂਜਾ ਇੰਗਲਿਸ਼ ਦਾ ਟੈਸਟ। ਲਾਈਫ ਇਨ ਯੂਕੇ ਕੀ ਹੈ? ਇੱਥੋਂ ਦਾ ਕਲਚਰ, ਉਹਦਾ ਟੈਸਟ ਲਿਆ ਜਾਂਦਾ। ਲਗਭਗ ਜਦੋਂ ਤੁਸੀਂ 75% ਬ੍ਰਿਟਿਸ਼ ਬਣ ਗਏ, ਗੋਰੇ ਬਣ ਗਏ, ਤੇ ਉਦੋਂ ਤੱਕ ਤੁਸੀਂ ਸਿਟੀਜ਼ਨ ਦੇ ਹੱਕਦਾਰ ਹੁੰਨੇ ਹੋ। ਇਹ ਕੋਈ ਗੋਰੇ ਐਵੇਂ ਨਹੀਂ ਹੈਗੇ ਵੀ ਤੁਹਾਨੂੰ ਚੱਕ ਚੱਕ ਕੇ ਆਉਂਦਿਆਂ ਨੂੰ ਸਿਟੀਜ਼ਨ ਦੇਈ ਜਾਣ ਤੇ ਤੁਸੀਂ ਕਹੋ ਲਓ ਜੀ ਸੌਖੇ ਆ। ਸੋ ਦੂਜੇ ਪਾਸੇ ਹੁਣ ਮੈਨੂੰ ਦੱਸੋ ਕਿ ਜਿਹੜੇ ਇਮੀਗ੍ਰੈਂਟਸ ਪੰਜਾਬ ਆਉਂਦੇ ਨੇ ਉਹਨਾਂ ਦੀ ਕੀ ਹੈ ਬਈ ਰਿਕੁਆਇਰਮੈਂਟਸ? ਹੈ ਕੋਈ ਪੰਜਾਬੀ ਦੇ ਸਰਟੀਫਿਕੇਟ ਲੱਗਦੇ ਕਿ ਪੰਜਾਬੀ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ, ਪੰਜਾਬ ਦੇ ਕਲਚਰ ਬਾਰੇ ਪਤਾ ਹੋਵੇ, ਪੱਗਾਂ ਕੀ ਹੁੰਦੀਆਂ ਪਤਾ ਹੋਵੇ, ਸਫਾਈ ਜਾਂ ਹੋਰ ਜਿਹੜੇ ਇਹ ਸਰਟੀਫਿਕੇਟ ਲੱਗਦੇ ਵੋਟਰ ਕਾਰਡ ਬਣਾਉਣ ਲੱਗਿਆਂ? ਠੀਕ ਹੈ, ਇਹ ਜੇ ਹੁਣ ਯੂਰਪੀਅਨ ਮੁਲਕਾਂ ਦੀ ਗੱਲ ਕਰ ਲਈਏ, ਇਟਲੀ ਵਰਗੇ ਮੁਲਕ ਹੈ ਜਿਹੜੇ, ਉਹ ਤਾਂ 15-20 ਸਾਲ ਜਿਹੜਾ ਬੰਦੇ ਨੂੰ ਰਿੜਕਦੇ ਨੇ ਪੇਪਰਾਂ ਤੋਂ ਬਾਅਦ, ਫਿਰ ਜਾ ਕੇ ਤੁਸੀਂ ਪਾਸਪੋਰਟ ਅਪਲਾਈ ਕਰਦੇ ਹੋ, ਫਿਰ ਵੀ 4-5 ਸਾਲ ਲਾ ਦਿੰਦੇ ਹੋ ਪਾਸਪੋਰਟ ਦੇਣ ਨੂੰ। ਉਹ ਕਹਿੰਦੇ ਐਵੇਂ ਨਹੀਂ ਅਸੀਂ ਬੰਦਾ ਜਿਹੜਾ ਲੈ ਜਾਣਾ ਤੇ ਤੁਹਾਡਾ ਸਿਟੀਜ਼ਨ ਬਣਾ ਦੇਣਾ, ਆਪਣੇ ਨਾਲ ਬਿਠਾ ਲੈਣਾ। ਦੂਜੀ ਤੁਸੀਂ ਗੱਲ ਹਮੇਸ਼ਾ ਦੁਬਈ ਦੀ ਕਰਦੇ ਹੋ, ਕਿੰਨੀ ਸਾਡੀ ਜਨਤਾ ਲੇਬਰ ਕਰਦੀ ਦੁਬਈ ਦੇ ਵਿੱਚ, ਤੇ ਦੁਬਈ ਨੇ ਸਿੰਪਲ ਸ਼ਬਦਾਂ 'ਚ ਕਿਹਾ ਹੋਇਆ ਕਿ ਮੇਰੇ ਕੋਲੋਂ ਗੋਲਡਨ ਵੀਜ਼ਾ ਚੱਕ ਲਓ, ਭਾਵੇਂ ਗੋਲਡਨ ਵੀਜ਼ਾ ਹੁੰਦਾ ਕਿ ਮਲਟੀਪਲ ਲਾਈਫ ਟਾਈਮ ਐਂਟਰੀਆਂ ਹੁੰਦੀਆਂ ਉਹ 'ਚ, ਪਰ ਮੈਂ ਤੁਹਾਨੂੰ ਸਿਟੀਜ਼ਨ ਨਹੀਂ ਦੇਣੀ। ਦੁਬਈ ਕਦੇ ਵੀ ਸਿਟੀਜ਼ਨ ਨਹੀਂ ਦਿੰਦਾ, ਭਾਵੇਂ ਉੱਥੇ SP ਸਿੰਘ ਓਬਰਾਏ ਵਰਗੇ ਵੱਡੇ ਬਿਜ਼ਨਸਮੈਨ ਕਿਉਂ ਨਾ ਰਹਿੰਦੇ ਹੋਣ, ਉਹਨਾਂ ਕੋਲ ਵੀ ਗੋਲਡਨ ਵੀਜ਼ਾ ਹੈ, ਉਹਨਾਂ ਕੋਲ ਸਿਟੀਜ਼ਨ ਨਹੀਂ ਹੈਗੀ। ਦੁਬਈ ਦੇ ਵਿੱਚ ਚਾਹੇ ਸਾਡੇ ਵੱਡੇ ਕਾਰੋਬਾਰੀ SP ਸਿੰਘ ਓਬਰਾਏ ਹੋਣ, ਭਾਵੇਂ ਬਾਲੀਵੁੱਡ ਦੀਆਂ ਵੱਡੀਆਂ ਸ਼ਖਸੀਅਤਾਂ, ਇਹਨਾਂ ਦੇ ਕੋਲ ਉੱਥੇ ਭਾਵੇਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਵੀ ਨੇ ਦੁਬਈ ਦੇ ਵਿੱਚ, ਪਰ ਸਿਟੀਜ਼ਨ ਨਹੀਂ ਉਹ ਦਿੰਦੇ ਕਿਸੇ ਨੂੰ। ਇਹਨਾਂ ਕੋਲ ਵੀ ਗੋਲਡਨ ਵੀਜ਼ੇ ਨੇ, ਮਤਲਬ ਗੋਲਡਨ ਵੀਜ਼ਿਆਂ ਦੇ ਉੱਤੇ ਇਹ ਐਂਟਰੀ ਕਰਦੇ ਨੇ, ਆਉਂਦੇ ਜਾਂਦੇ ਨੇ, ਅਪ ਡਾਊਨ ਕਰਦੇ ਆ, ਪਰ ਅਗਲੇ ਸਿਟੀਜ਼ਨ ਨਹੀਂ ਦਿੰਦੇ। ਤੇ ਤੁਸੀਂ ਤਾਂ ਆਉਂਦਿਆਂ ਦੇ ਵੋਟਰ ਕਾਰਡ ਵੀ ਬਣਾ ਦਿੰਦੇ ਹੋ, ਤੇ ਆਉਂਦਿਆਂ ਉਹ ਅਗਲੇ ਤੁਹਾਡੇ ਪ੍ਰਾਪਰਟੀਆਂ ਵੀ ਖਰੀਦਦੇ ਨੇ ਤੇ ਤੁਹਾਡੇ ਕਾਰੋਬਾਰਾਂ ਦੇ ਉੱਤੇ ਵੀ ਅੱਜ ਮੱਲਾ ਮਾਰ ਰਹੇ ਆ। ਸੋ ਮਸਲਾ ਤੇ ਸਿਰਫ ਇੰਨਾ ਕਿ ਸੀਗਾ ਨਾ ਕਿ ਜਿੱਥੇ ਪੰਜਾਬੀ ਜਿਹੜਾ ਹੈ ਉਹ ਵਿਹਲਾ ਖੜਾ ਹੋਇਆ ਕੰਮ ਕਰ ਤੋਂ, ਤੇ ਤੁਸੀਂ ਬਾਹਰੋਂ ਆਏ ਲੋਕਾਂ ਨੂੰ ਜਿਹੜਾ ਬਿਜ਼ਨਸ ਦੇ ਰਹੇ ਹੋ। ਸੋ ਪਹਿਲ ਦੇ ਆਧਾਰ ਦੇ ਉੱਤੇ ਪੰਜਾਬੀਆਂ ਨੂੰ ਬਿਜ਼ਨਸ ਦਿਓ, ਪੰਜਾਬੀਆਂ ਦੀ ਗੱਲ ਸੁਣੋ। ਜਦੋਂ ਸਾਡੇ ਕੋਲ ਸਰਮਾਇਆ ਪੈਸੇ ਜ਼ਿਆਦਾ ਹੋਣਗੇ, ਇਕਨੋਮਿਕਲੀ ਅਸੀਂ ਬਹੁਤ ਮਜ਼ਬੂਤ ਹੋਵਾਂਗੇ, ਤੇ ਅਸੀਂ ਜਿਹੜੇ ਬਾਹਰੋਂ ਆਏ ਇਮੀਗ੍ਰੈਂਟਸ ਨੇ ਉਹਨਾਂ ਦਾ ਵੀ ਜ਼ਰੂਰ ਸੋਚਾਂਗੇ, ਪਰ ਫਿਲਹਾਲ ਦੀ ਘੜੀ ਪੰਜਾਬੀਆਂ ਨੂੰ ਪੰਜਾਬੀਆਂ ਦਾ ਸੋਚਣਾ ਚਾਹੀਦਾ। ਜੀ ਹਰਜੀਤ ਸਿੰਘ ਜੀ, ਤੁਸੀਂ ਕਾਫੀ ਕਹਿ ਲਓ ਗਹਿਰਾਈ ਦੇ ਨਾਲ ਲੋਕਾਂ ਦੇ ਅੱਗੇ ਤੁਸੀਂ ਰੱਖੇ ਨੇ ਕਿ ਵਿਰੋਧਿਕ ਹੋਣ ਦਾ ਕਾਰਨ ਕੀ ਹੈ, ਤਾਂ ਪ੍ਰਾਈਵੇਟ ਪੰਜਾਬ ਟੀਵੀ ਦੇਖ ਰਹੇ ਦਰਸ਼ਕਾਂ ਤੋਂ ਹੁਣ ਇਜਾਜ਼ਤ ਲਵਾਂਗੇ। ਦਲਜੀਤ ਤੁਹਾਡਾ ਵੀ ਧੰਨਵਾਦ ਸਾਡੇ ਦਰਸ਼ਕਾਂ ਨਾਲ ਜੁੜਨ ਦੇ ਲਈ ਅਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ। ਬਹੁਤ ਧੰਨਵਾਦ ਜੀ। ਹੁਣ ਵੇਲਾ ਹੋ ਗਿਆ ਇਜਾਜ਼ਤ ਦਾ, ਧੰਨਵਾਦ।